हेलो सत श्रीकाल जी, मैं थोड़ा कुलविंदर मूसापुरी। होर सुनाओ, कि ठीक हो सारे? कल आप एक वीडियो पाया कंगना रनौत जो उन्हें ट्वीट किया। बहुत सारिया फोन, बहुत सारिया कॉल्स मैं आई ने। मैं सारिया का धन्यवाद करदा जिन्होंने उस वीडियो में लाइक किया। तो बहुत सारे पंजाबी फनकारा ने, पंजाबी कलाकार ने उस एंट्री मारी आ। अज सवेरे रितिक रोशन की भी वो एंट्री हुई है। बड़ा चंगा लगता यार बी जदों कोई पंजाबियों के लिए जां इस अंदोलन के लिए जां इस संघर्ष के लिए उच्चा नीवा बोलता तो पंजाबी एका करके किदा उन्हों समझाते यार। सो इदा का कोई भी मतलब किसी नूं भी गल करन तो पहला सोचना चाहिए ये लोग जिहड़े आ ठंड दीआं रातां दे विच किदा सड़कां दे उत्ते सुते पए आ। किसान उन्हां दे असीं खिलाफ बोलते हाँ, अगर उन्हां दी असीं सपोर्ट नहीं कर सकते कम से कम तुसीं उन्हां नूं बुरा भला तुहानूं आखण दा भी कोई इदां नहीं करना चाहिए। सो वैसे पंजाबियों ने समझा दिता, खास करके पंजाबी फिल्म इंडस्ट्री ने, पंजाबी कलाकारां दी इंडस्ट्री ने उन्हूं दस दिता कि ये किसान कौन होंगे। मेरा ख्याल कंगना रनौत नूं हुण चंगी तरह समझ आ गया होना। सो जस्सी गल ने जिन्हें उहदे नाल फिल्म बनाई सी पंगा, उन्हें भी एक ऐसा ट्वीट किया है, मेरा ख्याल याद रखूगी कंगना रनौत। और रणजीत बावे ने भी ठोकवा जवाब दिता है, तो देखो जरा। हाँ जी, किदां लग्या रणजीत बावे का ट्वीट? है ना गर्श वाली गल। सो बंदे नूं जिहड़ा है ना, कहिंदे ने वफादार है मिट्टी पंजाब वाली ते वफादार है खून पंजाबियों दा। देवी मकसूदपुरी साहब ने इस शेर नूं लिखा है, वफादार है मिट्टी पंजाब वाली ते वफादार है खून पंजाबियों दा। यारी नाल इन्हां दे नाल दे नहीं हो कितरे ते बैर भी मनना पो पंजाबियों दा। यगों बाहरियां पल्ले विच खूबियां ने, देवी पेट लई किते भी जा बैठण टौर वखरा ही। सलूट है योद्धियां नूं, उन्हां चाहे वह लेडीज़ ने, चाहे वह जेंट्स ने, चाहे बच्चे ने, चाहे बजुर्ग ने, उन्हां सारिआं नूं सलूट आ। क्योंकि ये एक ऐसा संघर्ष आ जिन्हें दिल्ली का तख्त हिला दिता। मेरा ख्याल आजादी तो बाद पहली बार इदा का यह संघर्ष, इदा का अंदोलन शुरू होया जिहदे विच सिख कौम पंजाबी जिहड़े आ इन्नी वड्डी तादाद दे विच दिल्ली पहुंचे आ। और कल गुरु दीआं लाडलीआं फौजां भी निहंग सिंह अपने घोड़ियां दे नाल है ना जदों दिल्ली के रस्तियां दे उत्ते निकले आ तां लोग हिल गए ने। और मेरा ख्याल ये एक अंदोलन भावें जिदा मर्जी है, सरकार ने जिदा का मर्जी फैसला लिया, पर ये लोगों का जरा जिहड़े कुरबानियां भुल चुके सके, जिहड़े लोग पंजाबियों दीआं शहादतां भुल चुके सके, जिहड़े लोग पंजाबीयत नूं भुल चुके सके, उन्हां नूं एक बार फिर तो हलूणा दे दिता। सो सरकारां ने यह फैसला जिदा मर्जी लिया, पर पंजाबियों का एका एक बार फिर पूरी दुनिया के विच अपनी एक वक्री होंद बना गया, एक वक्री मिसाल बना गया। सो दिलजीत दोसांझ का ट्वीट देखो जरा। दिलजीत ने तो चंगी तगड़े तरीके दे नाल पंगा लिया। सो पंजाबियों का सुभाव ही इदां दा ही आ, यह फिर जदों अणखां की गल आउंदी आ ना फिर यह घबराउंदे नहीं हैगे, फिर जिहड़ा मर्जी होवे उहनूं फिर चंगी तरह ठोक दिंदे आ। सो मेरा ख्याल कंगना नूं नींद हुण आउंदी नहीं होनी, रात नूं उठ उठ के देखदी होनी आ कित्थे पंगा पा लिया पंजाबियों दे नाल। सो तुसीं जुड़े रहो साडे चैनल दे नाल और देखते रहो, कोशिश करते हैं ये कोई एंटरटेनमेंट नहीं मतलब हैगा, कुछ इदा दिया जिहड़ियां चीज़ां ने वो भी तुहाडे सामने लैके आना साडा फर्ज बनता। क्योंकि ये देश जिहड़ा आ ये साडा जिहड़ा पंजाब है, ये योधियां दा पंजाब, शूरवीरां दा पंजाब आ जिथे भगत सिंह वर्गे वीरां ने आजादी के रस्सियां नूं चुम के गलां च पाया, फांसियां दे रस्सियां नूं चुम के गलां च पाया। ये पंजाबियों के हिस्से चीज़ां आउंदियां ने, कुरबानियां जिहड़ियां शहादतां जिहड़ियां ने। सो ये जिहड़े अंदोलन चल रहे आ तुसी जाके देखो, मेले लगे हुए ने, लंगर लगे हुए ने, लोग कहिंदे रोटी कित्थों खाणगे, लोग बदामां दे काजूआं दे उत्थे लंगर लगा के बैठे ने, देगां बरताईयां जा रही ने और गुरबाणी दे प्रचार हो रहे ने, कीर्तन हो रहे ने और लोगों के अंदर जज्बा भरिया होया, जनून भरिया होया। तुसी किसे दा भी
ਤੁਸੀਂ ਨਿਊਜ਼ ਦੇ ਉੱਤੇ ਮੇਰਾ ਖਿਆਲ ਜਿੰਨੇ ਵੀ ਨਿਊਜ਼ ਆ ਉਹ ਆਪਣੇ ਆਪਣੇ ਤਰੀਕੇ ਦੇ ਨਾਲ ਇਸ ਖਬਰ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ। ਪੂਰੀ ਦੁਨੀਆ ਦੇ ਵਿੱਚੋਂ ਵਿਦੇਸ਼ਾਂ ਦੇ ਵਿੱਚ ਵੀ ਲੋਕਾਂ ਨੇ ਇਹਦਾ ਪ੍ਰਚਾਰ ਪ੍ਰਸਾਰ ਕਰਨਾ ਸ਼ੁਰੂ ਕਰ ਦਿੱਤਾ। ਸੜਕਾਂ 'ਤੇ ਉਤਰ ਕੇ ਉਹ ਵੀ ਆਪਣੇ ਹੱਥਾਂ ਦੇ ਵਿੱਚ ਕਿਸਾਨਾਂ ਦੇ ਲਈ, ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰੋਟੈਸਟ ਕਰ ਰਹੇ ਨੇ। ਦੁਬਈ ਦੇ ਸ਼ੇਖ ਤੱਕ ਨੇ ਵੀ ਟਵੀਟ ਕੀਤਾ ਆ ਵੀ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ, ਔਰ ਟਰੂਡੋ ਕੈਨੇਡਾ ਦਾ ਜਿਹੜਾ ਪ੍ਰਧਾਨ ਮੰਤਰੀ ਆ ਉਹਨੇ ਵੀ ਆਪਣਾ ਟਵੀਟ ਕੀਤਾ। ਸੋ ਸਾਡੀਆਂ ਸਰਕਾਰਾਂ ਕਿਉਂ ਨਹੀਂ ਸਮਝਦੀਆਂ? ਇਸ ਗੱਲ ਦਾ ਬੜਾ ਦੁੱਖ ਹੈ, ਬੜਾ ਦਰਦ ਹੈ, ਕਿਉਂਕਿ ਸਰਕਾਰਾਂ ਕੌਣ ਬਣਾਉਂਦਾ? ਅਸੀਂ ਲੋਕ ਬਣਾਉਂਦੇ ਹਾਂ। ਲੇਕਿਨ ਜੇ ਇਹ ਸਾਡੇ ਕਾਨੂੰਨ ਸਾਡੇ ਲਈ ਸਹੀ ਨਹੀਂ ਹੈਗੇ ਤਾਂ ਇੰਨੀ ਦੁਨੀਆ ਜਿਹੜੀ ਹੈ ਹੈ ਨਾ ਸੜਕਾਂ ਦੇ ਉੱਤੇ ਉਤਰ ਕੇ ਆ ਰਹੀ ਹੈ ਇਹ ਅੰਦੋਲਨ ਦੇ ਵਿੱਚ ਲੋਕ, ਹੈ ਨਾ ਕਿੱਦਾਂ? ਕਿਉਂਕਿ ਅਸੀਂ ਕਰੋਨਾ ਤੋਂ ਹੁਣ ਤਾਂ ਬਾਹਰ ਨਿਕਲੇ ਸੀਗੇ। ਜਿਹੜੇ ਸਾਡੇ ਪੰਜਾਬ ਦੇ, ਸਾਡੇ ਹਿੰਦੁਸਤਾਨ ਦੇ ਕੰਮਕਾਰਾਂ ਦੇ ਹਾਲਾਤ ਆ ਤੁਹਾਨੂੰ ਪਹਿਲਾਂ ਹੀ ਪਤਾ ਆ। ਸੋ ਸਰਕਾਰਾਂ ਨੂੰ ਸਾਡੀ ਸਪੋਰਟ ਦੇ ਲਈ ਅੱਗੇ ਆਉਣਾ ਚਾਹੀਦਾ ਸੀ, ਨਾ ਕਿ ਸਾਡੇ ਨਾਲ ਇੱਦਾਂ ਦੇ ਧੱਕੇ। ਸੋ ਬਹੁਤ ਸਾਰੇ ਗਾਣੇ ਰਿਲੀਜ਼ ਹੋਏ ਆ, ਕੱਲ ਹੀ ਜੈਜੀਬੀ ਦਾ ਗਾਣਾ ਵੀ ਰਿਲੀਜ਼ ਹੋਇਆ, ਦੇਖਿਓ ਜਰਾ। ਬਗਾਵਤ, ਸੋ ਬਹੁਤ ਹੀ ਸੋਹਣਾ ਗਾਣਾ ਆ। ਜਿੰਨੇ ਵੀ ਲੋਕਾਂ ਨੇ ਇਸ ਅੰਦੋਲਨ ਦੇ ਵਿੱਚ ਹਿੱਸਾ ਪਾਇਆ ਉਹਨਾਂ ਸਾਰਿਆਂ ਨੂੰ ਸਲੂਟ ਆ ਮੇਰਾ, ਕਿਉਂਕਿ ਗਾਣਾ ਬਣਾ ਕੇ ਉਹਨੂੰ ਲੈ ਕੇ ਆਉਣਾ ਤੁਹਾਡੇ ਤੱਕ ਇੱਕ ਜਨੂਨ ਭਰਨ ਵਾਲੀ ਗੱਲ ਹੈ। ਉਹਨਾਂ ਦੇ ਅੰਦਰ ਦਰਦ ਹੈ, ਉਹ ਇਸ ਕਰਕੇ ਕੁਝ ਨਾ ਕੁਝ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਉਹ ਕਿਹੜਾ ਇੱਕ ਬਾਰਡਰ ਆ, ਜਿੱਦਾਂ ਸ਼ੱਭੂ ਬਾਰਡਰ ਸੀਗਾ, ਇੱਕ ਹੋਰ ਬਾਰਡਰ ਕੁੰਡਲੀ ਬਾਰਡਰ, ਜਿੱਥੇ ਕੱਲ੍ਹ ਸਤਿੰਦਰ ਸਰਤਾਜ, ਮੇਰਾ ਖਿਆਲ ਅਸਲੀ ਸੂਫੀ ਮੈਂ ਕਲਾਕਾਰ ਉਹਨੂੰ ਸਮਝਦਾ, ਔਰ ਉਹਨੇ ਜਿੰਨਾ ਵੀ ਗਾਇਆ ਉਹ ਕਮਾਲ ਦਾ ਗਾਇਆ। ਉਹ ਬੰਦਾ ਇੱਕ ਆਪਣੇ ਆਪ ਦੇ ਵਿੱਚ ਇੱਕ ਗਾਇਕੀ ਦੇ ਨਾਲ ਨਾਲ ਇੱਕ ਕਮਾਲ ਦਾ ਉਹ ਮਾਸਟਰ ਹੈਗਾ। ਉਹਨੂੰ ਸੋਚ ਉਹਦੀ ਬੜੀ ਜ਼ਬਰਦਸਤ ਆ, ਉਹਦੀ ਸ਼ਾਇਰੀ ਬੜੀ ਕਮਾਲ ਦੀ ਆ। ਸੋ ਉਹਨੇ ਕੱਲ੍ਹ ਉੱਥੇ ਜਦੋਂ ਕੁੰਡਲੀ ਬਾਰਡਰ ਦੇ ਉੱਤੇ ਖੜ ਕੇ ਸਪੀਚ ਦਿੱਤੀ ਆ, ਅਤੇ ਉਹ ਕਮਾਲ ਸੀਗੀ ਯਾਰ। ਸੋ ਜਿਹੜੇ ਕਲਾਕਾਰ ਉੱਥੇ ਜਾ ਕੇ ਪਹੁੰਚ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਰ ਰਹੇ ਨੇ, ਉਹਨਾਂ ਦਾ ਉਤਸ਼ਾਹ ਵਧਾ ਰਹੇ ਨੇ, ਉਹ ਸਮਝ ਲਓ ਵੀ ਉਹ ਸਾਡੀ ਸਪੋਰਟ ਦੇ ਲਈ ਉਹਨਾਂ ਦੇ ਅੰਦਰ ਦਰਦ ਹੈਗਾ ਆ। ਕਿਉਂਕਿ ਜ਼ਿਆਦਾਤਰ ਜਿਹੜੀ ਸੰਗੀਤ ਇੰਡਸਟਰੀ ਆ, ਸਾਡੀ ਮਿਊਜ਼ਿਕ ਇੰਡਸਟਰੀ ਆ, ਤੁਸੀਂ ਜਮਲਾ ਜੱਟ ਸਾਹਿਬ ਤੋਂ ਲੈ ਪਿੱਛੇ ਤੁਰ ਪਓ, ਕੁਲਦੀਪ ਮਾਣਕ ਜੀ, ਆਪਣੇ ਸੁਰਿੰਦਰ ਸ਼ਿੰਦਾ ਜੀ, ਮੁਹੰਮਦ ਸਦੀਕ ਸਾਹਿਬ, ਅੱਜ ਦੇ ਜਿਹੜੇ ਆ ਬੱਬੂ ਮਾਨ, ਦਲਜੀਤ, ਇਹਨਾਂ ਦੇ ਅਖਾੜਿਆਂ ਨੂੰ ਜ਼ਿਆਦਾਤਰ ਕੌਣ ਸੁਣਦੇ ਸੀਗੇ? ਕਿਸਾਨ, ਸਾਡੇ ਜ਼ਿਮੀਦਾਰ, ਸਾਡੇ ਪੰਜਾਬੀ, ਚਾਹੇ ਉਹ ਦਿੱਲੀ ਰਹਿੰਦੇ ਆ, ਚਾਹੇ ਉਹ ਪੰਜਾਬ 'ਚ ਰਹਿੰਦੇ ਆ, ਚਾਹੇ ਅੰਮ੍ਰਿਤਸਰ ਰਹਿੰਦੇ, ਚਾਹੇ ਚੰਡੀਗੜ੍ਹ ਰਹਿੰਦੇ ਆ, ਕਿਉਂਕਿ ਉਹਨਾਂ ਦੇ ਜ਼ਮੀਨਾਂ ਜ਼ਮੂਨਾਂ ਵੇਚ ਕੇ ਜੱਟ ਫਿਰ ਆਪਣੇ ਜਦੋਂ ਬੱਚਿਆਂ ਨੂੰ ਕੈਨੇਡਾ, ਅਮੈਰੀਕਾ, ਇੰਗਲੈਂਡ ਭੇਜਦਾ, ਅਤੇ ਫਿਰ ਉੱਧਰੋਂ ਵਿਆਹ ਜਦੋਂ ਘਰ ਧਰਿਆ ਹੁੰਦਾ ਫਿਰ ਉਹ ਡਾਲਰ ਖੁੱਲ੍ਹੇ ਭੇਜਦੇ ਆ, ਕਹਿੰਦੇ ਫਿਰ ਜਿਹੜੀ ਕਲਾਕਾਰਾਂ ਦੇ ਉੱਤੇ ਜਿਹੜੀ ਗੱਫੇ ਲਗਾ ਦਿਓ ਜਰਾ। ਸੋ ਇਹ ਕਲਾਕਾਰਾਂ ਦੇ ਲਈ ਜਿਹੜਾ ਆ ਬਹੁਤ ਵੱਡਾ, ਕਿਸਾਨਾਂ ਦਾ ਜਿਹੜਾ ਸਾਡੇ ਹੈ ਨਾ ਲੋਕ ਹੈ ਇਹਨਾਂ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਆਮ ਲੋਕ ਤਾਂ ਐਡੇ ਵੱਡੇ ਖਰਚੇ ਕਰਨ ਤੋਂ ਪਹਿਲਾਂ ਡਰਦੇ ਬਹੁਤ ਹੁੰਦੇ ਸੀਗੇ। ਸੋ ਇਹਨਾਂ ਨੂੰ ਦੇਖ ਕੇ ਹੋਰ ਬਹੁਤ ਸਾਰੇ ਲੋਕਾਂ ਦੇ ਅੰਦਰ ਵੀ ਇੱਦਾਂ ਦੀਆਂ ਚੀਜ਼ਾਂ ਪੈਦਾ ਹੋਈਆਂ, ਉਹ ਵੀ ਫਿਰ ਆਪਣੀ ਮਤਲਬ ਆਪਣੀਆਂ ਮੈਰਿਜ ਫੰਕਸ਼ਨ ਦੇ ਉੱਤੇ ਕਲਾਕਾਰਾਂ ਨੂੰ ਬੁਲਾਉਣ ਲੱਗੇ। ਸੋ ਅੱਜ ਜਿਹੜੇ ਕਲਾਕਾਰ ਆ ਉੱਥੇ ਪਹੁੰਚ ਰਹੇ ਨੇ, ਇਹ ਸਮਝੋ ਉਹਨਾਂ ਦਾ ਕਰਜ਼ਾ ਉਤਾਰ ਰਹੇ ਨੇ। ਸੋ ਜਿਹੜੇ ਅਜੇ ਤੱਕ ਕਲਾਕਾਰ ਨਹੀਂ ਪਹੁੰਚੇ, ਮੇਰਾ ਖਿਆਲ ਸਭ ਨੂੰ ਪਹੁੰਚਣਾ ਚਾਹੀਦਾ। ਜਿਹੜੇ ਜਿਹੜੇ ਪਹੁੰਚੇ ਨੇ, ਸਭ ਤੋਂ ਵੱਡਾ ਨਾਮ ਮੇਰੀ ਸਮਝ ਦੇ ਵਿੱਚ ਆਉਂਦਾ ਕਨਵਰ ਗਰੇਵਾਲ ਦਾ, ਹਾਲਾਂਕਿ ਥੋੜ੍ਹੇ ਟਾਈਮ ਦੇ ਵਿੱਚ ਉਸ ਬੰਦੇ ਨੇ ਬਹੁਤ ਸਾਰਾ ਪੰਜਾਬੀ ਇੰਡਸਟਰੀ ਨੂੰ ਬਹੁਤ ਕੁਛ ਦਿੱਤਾ, ਪਰ ਜਿਹੜਾ ਉਹਨੇ ਇਸ ਅੰਦੋਲਨ ਦੇ ਵਿੱਚ ਮੋਢੇ ਨਾਲ ਮੋਢਾ ਲਗਾ ਕੇ ਉਹ ਜਿਹੜਾ ਅੱਗੇ ਤੁਰਿਆ, ਉੱਥੇ ਉਹ ਦੇਖ ਲਓ ਉੱਥੇ ਬੈਠਾ ਆ, ਔਰ ਲਗਾਤਾਰ ਕਾਫੀ ਦਿਨਾਂ ਤੋਂ ਇੱਥੋਂ ਪਤਾ ਲੱਗਦਾ ਵੀ ਇਹ ਪੰਜਾਬੀ ਦੇ ਅਸਲੀ ਵਾਰਸੀ ਆ। ਨਹੀਂ ਤਾਂ ਲੋਕ ਪੰਜਾਬੀ ਕਲਾਕਾਰਾਂ ਨੂੰ ਕਹਿੰਦੇ ਹੁੰਦੇ ਸੀ ਯਾਰ ਇਹ ਤਾਂ ਨਸ਼ਿਆਂ ਵਾਲੇ ਗਾਣੇ ਗਾਉਂਦੇ ਆ, ਇਹ ਤਾਂ ਰਫਲਾਂ ਦੁਨਾਲੀਆਂ ਵਾਲੇ ਗਾਣੇ ਗਾਉਂਦੇ ਆ, ਇਹ ਤਾਂ ਨਵੀਂ ਯੂਥ ਨੂੰ ਗਲਤ ਪਾਸੇ ਲੈ ਕੇ ਜਾ ਰਹੇ ਆ। ਪਰ ਨਹੀਂ, ਉਹਨਾਂ ਨੇ ਕਾਫੀ ਕਲਾਕਾਰਾਂ ਨੇ ਜਿੱਦਾਂ ਰਣਜੀਤ ਬਾਬਾ ਆ, ਇਹਨਾਂ ਨੇ ਦੱਸ ਦਿੱਤਾ ਵੀ ਪੰਜਾਬੀ ਕਲਾਕਾਰ ਸਿਰਫ ਇੱਦਾਂ ਦੇ ਮੈਸੇਜ ਹੀ ਨਹੀਂ ਦਿੰਦੇ, ਜਦੋਂ ਪੰਜਾਬੀਅਤ ਦੇ ਉੱਤੇ, ਜਦੋਂ ਸਾਡੀ ਮਾਂ ਬੋਲੀ ਦੇ ਉੱਤੇ, ਜਦੋਂ ਸਾਡੀਆਂ ਜ਼ਮੀਨਾਂ ਦੇ ਉੱਤੇ, ਜਦੋਂ ਸਾਡੀਆਂ ਫਸਲਾਂ ਦੇ ਉੱਤੇ, ਜਦੋਂ ਸਾਡੀਆਂ ਨਸਲਾਂ ਦੇ ਉੱਤੇ ਸਰਕਾਰਾਂ ਕਹਿਰ ਕਰਦੀਆਂ ਨੇ, ਤਾਂ ਅਸੀਂ ਵੀ ਚਟਾਨ ਵਾਂਗੂ ਅੱਗੇ ਆ ਕੇ ਖੜ ਜਾਂਦੇ ਹਾਂ। ਸੋ ਜੁੜੇ ਰਹੋ ਸਾਡੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕੋਸ਼ਿਸ਼ ਕਰਦੇ ਰਹਾਂਗੇ ਤੁਹਾਡੇ ਨਾਲ ਹੋਰ ਇੱਦਾਂ ਦੇ ਵਿਚਾਰ, ਇੱਦਾਂ ਦੀਆਂ ਗੱਲਾਂ ਸਾਂਝੀਆਂ ਕਰਨ ਲਈ। ਥੈਂਕ ਯੂ ਵੈਰੀ ਮੱਚ।